सत श्रीकाल दोस्तों, मैं सुखविंदर बिणक। न्यूजीलैंड जो कबड्डी टूर्नामेंट चल रहे हैं उस इस साल भी जो कबड्डी की ग्राउंड का शिंगार बनाया, अपने वक्रे अंदाज में कबड्डी पा के दर्शकों का दिल जिते जितना उत्थे ही अपनी टीम को दो कबड्डिया पा के करगिल धर की टीम मैच भी जिता रहा। पिछले जो गल करिए मार्च के सीजन का, तो अरसलान बट्टू खिडारी जो पाकिस्तान लेंदे पंजाब तो आया, उन्हें पिछले साल 146 कबड्डिया पा के 118 नंबर ले से, पहले नंबर का रेडर आया सगा। तो उस तो बाद जो कनेडे के सीजन की गल करिए, कैनेडे के सीजन के खिडारी दूसरे नंबर का खिडारी अव्वल आया। तो हूँ जो गल करिए जो अक्टूबर से नवंबर का सीजन चल रहा, इस सीजन से भी हले थोड़े कप बाकी ने, तो इन्होंने भी एक मैच टूर्नामेंट घट खेडन के बावजूद टॉप 50 के चल रहा है। तो आओ इन गलबात करते हैं। सत श्रीकाल जी, पहला अपने असलामुअलैकुम ते सरदार किदां भाई, बहुत धन्यवाद तुहाडा कि तुसीं मौका दित्ता अपने चैनल दे इंटरव्यू। असल की लगता कबड्डी जे ना होंगी तो असलान बट्टू अज न्यूजीलैंड ग्राउंड चाहता? ना ना भाई, कबड्डी ना होंगी तो मान लो जिदा आप कहने कबड्डी ना होंगी, आप किसी ने अपना अपन किसी ने साइकिल नहीं देना मंगिया, कबड्डी ने अपन बहुत बहुत कुछ दिता। पिछले साल न्यूजीलैंड का सीजन तो बहुत वधिया खेड के, पहले नंबर के लीडर बन के रहे हो, किहो जिहा लगा? न्यूजीलैंड सीजन बहुत वधिया लगा जी, आवाम ने बहुत ज़्यादा प्यार दिता इतने। तो मैं कनेडा गया, कनेडा खेड के आया, बट फिर भी मेरा दिल किया इतने आने का, इन्ना को प्यार आवाम ने दिता, मान लो कि आपने दिल किया इतने आने का। कैनेडा वधिया लगा खेड के जां न्यूजीलैंड ज़्यादा? कैनेडा की कबड्डी अपनी जगह, न्यूजीलैंड की कबड्डी अपनी जगह। कैनेडा कबड्डी जिदा उत्थे बड़े मल होंगे, वो कबड्डी जिदा बड़ी है, इस तू अग उत्थे बड़े मल होंगे, इतने नवे मुंडे होंगे, नवे मुंडिया की चोण करते, इतने थोड़ी कबड्डी टफ आ, जिदा इतने थोड़ी भारी है कि नवा मुंडा जिहड़ा वो ज़्यादा फिटनेस विच हुंदा, ज़्यादा थोड़े जोर मारदे अगे आने लई, इतने थोड़ी कबड्डी टफ आ न्यूजीलैंड वाली। फिर जिदा हुण कनेडा, वो तो फिर बड़े जिहड़े आ मल सारे उत्थे ही हुंदे। बहरीन जिदा कठ बहुत ज्यादा अपने चढ़दा लैंदा, पंजाब बहुत है उत्थे, ते कठ बहुत ज्यादा वधिया नजारा आउंदा खेडण ते। थापी बड़ी टका के रूह खुश वाली मारदे, लोग भी थापी दे बड़ियां ताड़ियां मारदे, इह अंदाज किवें आया? बई मैं मेरा स्टार बाबर गुज्जर प्रिंस ऑफ पाकिस्तान जिदा आया सी वर्ल्ड कप दे कप्तानी की थी भाई ने, मेरा उस्ताद मारदा है, मैं अपने उस्ताद नूं जिदा वेख के मैनूं वधिया लगा, तो मैं अपने उस्ताद नूं कॉपी करदा हुंदा, ते ओ फिर मैं जिदा मारी थापी आवाम ने वधिया रिस्पोंस दिता, मैनूं लगा कि आवाम लाइक करदे है ना, जिदा प्लेयर कोई भी माड़ा है नहीं, प्लेयर साढ़े वधिया अपनी अपनी जगह सारियां दी, कोई किसी नूं आवाम का आवाम जिहड़ी आ ओह किसी नूं करदी, कोई आवाम किसी नूं करदी, जिदा करदी वधिया लगदा मैनूं, जद मैं थापी मारदा आवाम रौला जी पाउंदी, वधिया लगदा, मन खुश हो जांदा। पाकिस्तान दी कबड्डी बारे की? पाकिस्तान कबड्डी बई जिदा हुण टूर शोर खुल गया, मुंडे आन जान लग पाए, जिदा हुण कबड्डी उत्ते आओ पाकिस्तान की कबड्डी, भाई शब्बा थियाड़ा रॉयल किंग USA के ओनर जिहड़े ने, उन्हां पाकिस्तान की कबड्डी बहुत उत्ते लै के आए, जिदा कनेडा टीम लै गया पूरी पाकिस्तान की टीम, उस तो बाद हुण अमेरिका पाकिस्तान की टीम लै के गया, वो पाकिस्तान नूं बहुत देर है, हुण जिदा अपने पाकिस्तान ननकाना साहब कप करवा लिया, तो तकरीबन 5 करोड़ रुपया ला रहा कल्ले, उन्हें इंडिया की टीम भी पाकिस्तान तो आ रही सरदारा की टीम, तो उस तो बाद उत्थे वधिया नाम जिदा ट्रैक्टर का दो नाम, तो 30 लाख 20 लाख नाम आ, बहुत वधिया भाई ने जिदा कबड्डी बहुत उत्ते लै गया भाई शब्बे ने, उन्हें भाई है ना पाकिस्तान की कबड्डी आज ना कनेडा अमेरिका अपना, जिदा अमेरिका पहलू आया नहीं अज तक कोई अपना, तो पहली बार अपनी पूरी टीम अमेरिका गई है भाई शब्बा लै के, कबड्डी पाकिस्तान के उत्ते आ रही है, जे इदा ही माड़े टूर लगते लुगते रहे तो आप जरूर होर उत्ते अगे जाए। हाँ जी हाँ, बिल्कुल वो सारी जगह खेड़ बिल्कुल बिल्कुल, क्योंकि लोग चाहते हैं कि टक्कर हो, क्योंकि मान लो लोग चाहते हैं कि लेंदे चढ़ते जी टक्कर हो, तो यह कोई विरुद्ध टक्कर नहीं हैगी, मतलब जिदा एक प्यार आ कि चलो उधर के बंदे इधर आ खेडन, इधर साडा भी जी करता कि आप इंडिया जा खेडिए, एक मान लो एक पास अपने वीजा कोई बाहर का बयान किसी कंट्री एक पास इंडिया के पे आप चकेंगे, इंडिया जावे कि आप जाइए, आप जाइए, आप जा घूम के आइए, पंजाब खेडिए, इदा आवाम भी ज़्यादा लाइक करते कि उस लेंदे चढ़ते पंजाब की टक्कर एक प्यार वाली,
ਨਾ ਕਿ ਦੂਜੀ ਵਿਰੋਧ ਵਾਲੀ ਟੱਕਰ। ਇੱਕ ਕਬੱਡੀ ਆ ਗੇਮ, ਇੱਕ ਨੇ ਜਿੱਤਾ ਹਰਨਾ ਹਰਾਇਆ, ਮੈਂ ਲੋਕ ਨਜ਼ਾਰੇ ਲੈਂਦੇ, ਉੱਧਰ ਤੇ ਇੱਧਰ ਦਾ ਮੈਚ ਹੋਵੇ ਬੰਦੇ ਟਿਕ ਕੇ ਦੇਖਦੇ, ਲੋਕ ਆਨੰਦ ਬਹੁਤ ਮਾਣਦੇ। ਹਾਂਜੀ ਆਨੰਦ ਮਾਣਦੇ। ਕੀ ਲੱਗਦਾ ਜਿਹੜਾ ਵਰਲਡ ਕੱਪ ਜਿਹੜਾ ਪਹਿਲਾਂ ਇੱਕ ਚੱਲਿਆ ਸੀਗਾ ਕਿ ਕਾਫੀ ਕੰਟਰੀਆਂ ਖੇਡੀਆਂ, ਪਾਕਿਸਤਾਨ ਖੇਡੀ, ਇੰਡੀਆ ਖੇਡੀ, ਕੈਨੇਡਾ ਪ੍ਰੋਪਰ ਜਿਹੜੇ ਜਿਹੜੇ ਉੱਥੇ ਕੈਨੇਡਾ ਦੇ, ਚਾਹੇ ਉਹ ਇੰਡੀਆ ਤੋਂ ਹੀ ਗਏ ਹੋਏ ਆ, ਪਰ ਉੱਥੇ ਵੀ ਵਸਨੀਕ ਸੀ ਉਸ ਤਰੀਕੇ ਦੇ ਵਰਲਡ ਕੱਪ ਜਿੱਦਾਂ ਪਹਿਲਾਂ ਚੱਲੇ ਸੀ, ਕਿ ਉਹ ਦੁਬਾਰਾ ਵਰਲਡ ਕੱਪ ਆਉਣੇ ਚਾਹੀਦੇ ਆ? ਜੀ ਬਿਲਕੁਲ ਹੋਣੀ ਚਾਹੀਦਾ, ਜਿੱਦਾਂ ਆਪਣੇ ਪਹਿਲੇ ਇੰਡੀਆ 'ਚ ਵਰਲਡ ਕੱਪ ਹੁੰਦੇ ਸੀ ਉੱਦਾਂ ਵਰਲਡ ਕੱਪ ਹੁੰਦਾ, ਜ਼ਿਆਦਾ ਨਜ਼ਾਰਾ ਉੱਦਾਂ ਵਰਲਡ ਕੱਪ ਜਿੱਦਾਂ ਹੁਣ ਨਿਊਜ਼ੀਲੈਂਡ ਹੋ ਰਿਹਾ, ਕੈਨੇਡਾ ਵੀ, ਇਹ ਵੀ ਵਧੀਆ, ਇਹ ਵੀ ਮਾੜੇ ਨਹੀਂ ਹੈਗੇ, ਵਧੀਆ। ਬਟ ਉਹ ਜਿੱਦਾਂ ਆਪਾਂ ਇੰਡੀਆ ਦੇ ਵਿੱਚ ਹੁੰਦੇ ਸੀ ਆਪਣੇ ਟੀਮਾਂ ਕੰਟਰੀਆਂ, ਉਹ ਜ਼ਿਆਦਾ ਨਜ਼ਾਰੇ ਸੀ, ਹੋਣਾ ਚਾਹੀਦਾ ਜਿੱਦਾਂ ਪੰਜਾਬ ਵਿੱਚ ਨਾ ਵਰਲਡ ਕੱਪ ਹੋਣਾ ਚਾਹੀਦਾ ਜਿੱਦਾਂ ਪਹਿਲਾਂ ਹੁੰਦਾ ਸੀ। ਬਾਕੀ ਆਹ ਵੀ ਵਰਲਡ ਕੱਪ ਜਿੱਦਾਂ ਹੁਣ 24 ਨਵੰਬਰ ਨੂੰ ਇੱਥੇ ਨਿਊਜ਼ੀਲੈਂਡ ਹੋ ਰਿਹਾ, ਇਹ ਵੀ ਵਧੀਆ ਵਰਲਡ ਕੱਪ ਆ, ਸਾਰੀ ਕੰਟਰੀ ਦੀਆਂ ਟੀਮਾਂ ਆਉਣੀਆਂ, ਸਾਰੇ ਵੱਡੇ ਪਲੇਅਰ ਹੋਣੇ, ਵਧੀਆ ਕੈਨੇਡਾ ਵੀ ਹੁੰਦਾ ਵਰਲਡ ਕੱਪ, ਉਹ ਇੱਕ ਹੈ ਵਧੀਆ। ਬਟ ਜਿਹੜਾ ਇੱਕ ਪੰਜਾਬ 'ਚ ਹੋਣਾ ਉਹਦਾ ਨਜ਼ਾਰਾ ਹੋਰ ਆ, ਜਿਹੜਾ ਆਪਣੇ ਇੰਡੀਆ ਜਾਂ ਪੰਜਾਬ ਜਾਂ ਪਾਕਿਸਤਾਨ ਪੰਜਾਬ 'ਚ ਹੋਊਗਾ ਉਹ ਇੱਕ ਨਜ਼ਾਰਾ ਲੈਦਾ ਹੁੰਦਾ, ਕਰਾਊਡ ਤੋਂ ਦੇਖਣ ਨੂੰ ਮਿਲਣਾ ਚਾਹੀਦਾ, ਉੱਥੇ ਕਰਾਊਡ ਮਿਲਦਾ, ਖਿਡਾਰੀ ਵੀ ਖੇਡਣਾ ਚਾਹੁੰਦੇ ਆ, ਖਿਡਾਰੀ ਜਿੱਦਾਂ ਜਿੱਦਾਂ ਆਪਾਂ ਗੇਮ ਕਰਦੇ ਪਏ ਨਾ, ਅਤੇ ਅੱਧੀ ਗੇਮ ਆਪਾਂ ਨੂੰ ਕਰਾਊਡ ਅਤੇ ਕਮੈਂਟੇਟਰ ਕਰਾਉਂਦਾ, ਬਿਲਕੁਲ ਜਿੱਦਾਂ ਅੱਧੀ ਗੇਮ ਆਪਾਂ ਨੂੰ ਕਮੈਂਟੇਟਰ ਵਧੀਆ ਹੋਵੇ, ਕਰਾਊਡ ਵਧੀਆ ਹੋਵੇ, ਖਿਡਾਰੀ ਜਿੱਦਾਂ ਇੱਕ ਦਿਨ ਡੈਡ ਵੀ ਹੋਵੇ ਵਧੀਆ ਖੇਡ ਜਾਂਦਾ। ਅੱਛਾ ਜੀ, ਕਮੈਂਟੇਟਰ ਦੀ ਗੱਲ ਕਰੀਏ, ਕਿਉਂਕਿ ਅੱਜ ਕੱਲ੍ਹ ਕਮੈਂਟੇਟਰ ਵੀ ਲੋਕਾਂ ਦੀ ਪਸੰਦ ਬਣੇ ਹੋਏ ਆ। ਹਾਂਜੀ, ਲਹਿੰਦੇ ਪੰਜਾਬ ਦੀ ਗੱਲ ਕਰੀਏ, ਉੱਥੋਂ ਦਾ ਕਮੈਂਟਰ ਕਿਹੜਾ ਪਸੰਦ ਆ? ਲਹਿੰਦੇ ਪੰਜਾਬ ਆਪਣੇ ਜਿਹੜਾ ਕਮੈਂਟਰ ਹੈਗੇ ਬਸ ਥੋੜ੍ਹੇ ਆ, ਭਾਈ ਪਾਰਸ ਬਹੁਤ ਵਧੀਆ ਕਮੈਂਟੇਟਰ, ਇੱਕ ਬਿੱਲਾ ਪੱਟੀ ਆ ਆਪਣਾ ਕਨੇਡਾ ਹੈਗਾ, ਉਹ ਵੀ ਕਮੈਂਟਰੀ ਕਰਨ ਗਿਆ ਜਿੱਦਾਂ ਬਹੁਤ ਵਧੀਆ ਹੈਗਾ, ਭਾਈ ਹਾਫਿਜ਼ ਅਮਜਦ ਆ, ਸਫਦਰ ਸ਼ਾਹ ਦਾ, ਬਹੁਤ ਵਧੀਆ ਕਮੈਂਟਰ ਹੈਗੇ। ਮੈਨੂੰ ਨਾ ਮੌਕਾ ਸਿਰੇ ਮਿਲਣਾ ਚਾਹੀਦਾ ਕਿ ਜਿੱਦਾਂ ਇਹ ਬਾਹਰ ਆਉਣ ਆਪਣਾ ਫਨ ਦਿਖਾਉਣ, ਪੰਜਾਬੀ ਕਮੈਂਟਰ ਬਹੁਤ ਵਧੀਆ ਆਪਣੇ ਆ, ਇਹਨਾਂ ਨੂੰ ਸਿਰਫ ਮੌਕਾ ਚਾਹੀਦਾ ਕਿ ਆਉਣ ਅਤੇ ਅੱਗੇ, ਅਤੇ ਬਹੁਤ ਵਧੀਆ ਨਜ਼ਾਰਾ ਆਏਗਾ, ਹੋਰ ਨਜ਼ਾਰਾ ਆਏਗਾ ਕਬੱਡੀ। ਜੇ ਗੱਲ ਕਰੀਏ ਪ੍ਰੋਪਰ ਕਬੱਡੀ ਦੀ, ਚੜ੍ਹ ਕੇ ਪੰਜਾਬ 'ਚ ਵੀ ਇਹੋ ਜਿਹਾ ਕਮੈਂਟਰ ਹੈ ਜਿਹਨੂੰ ਤੁਸੀਂ ਇਹਦੀਆਂ ਗੱਲਾਂ ਬਾਤਾਂ ਤੁਹਾਨੂੰ ਦਿਖਾਉਂਦੇ? ਹਾਂ ਬਿਲਕੁਲ ਹੈਗੇ, ਮੱਖਣ ਵਾਲੀ ਭਾਅ ਜੀ, ਮੈਂ ਬਹੁਤ ਲਾਈਕ ਕਰਦਾ ਉਹਨਾਂ ਨੂੰ, ਉਹਨਾਂ ਦੀ ਕਮੈਂਟਰੀ ਵੀ ਦੇਖਦਾ, ਸੁਣਦਾ ਵੀ ਹਾਂ ਕਬੱਡੀ ਦੇ ਵਿੱਚ, ਦੇਖਦਾ, ਬਹੁਤ ਵਧੀਆ ਲੱਗਦੇ ਮੈਨੂੰ ਬਹੁਤ ਜ਼ਿਆਦਾ। ਅਤੇ ਤੁਹਾਡਾ ਮਨਪਸੰਦ ਹੈ ਖਿਡਾਰੀ ਕਿਹੜਾ? ਮੇਰਾ ਮਨਪਸੰਦ ਭਾਈ, ਜਿੱਦਾਂ ਮੰਨ ਲਓ ਮੇਰਾ ਮਨਪਸੰਦ ਹੈਗਾ, ਵਧੀਆ ਸਾਰੇ ਆ ਪਲੇਅਰ, ਸਾਰੇ ਟੋਪ 'ਤੇ ਆ, ਆਪਾਂ ਸਾਰਿਆਂ ਨੂੰ ਲਾਈਕ ਕਰਦੇ ਹਾਂ, ਪਰ ਇੱਕ ਜਿੱਦਾਂ ਥੋੜ੍ਹਾ ਜਿਹਾ ਮੈਨੂੰ ਵਧੀਆ ਲੱਗਦਾ ਅਤੇ ਤਾਜਾ ਕਾਲੇ ਸਿੰਘ ਲੱਗਦਾ, ਮੈਂ ਉਹਦਾ ਜਿੱਦਾਂ ਫੈਨ ਆ, ਮਿਲਿਆ ਨਹੀਂ ਅੱਜ ਤੱਕ ਨਾ ਗੱਲ ਹੋਈ ਆ, ਬਟ ਇਹ ਕਿ ਮੈਨੂੰ ਵਧੀਆ ਲੱਗਦੇ ਉਹਨਾਂ ਦੇ, ਮੈਂ ਐਕਸ਼ਨ ਉਹਨਾਂ ਦੇ ਵਧੀਆ ਲੱਗਦੇ, ਜਿੱਦਾਂ ਨੰਬਰ ਲੈਣਾ ਨਾ ਲੈਣਾ ਉਹ ਇੱਕ ਅਲੱਦਾ ਗੱਲ ਆ, ਉਹ ਤਾਂ ਇੱਕ ਗੇਮ ਆ, ਨੰਬਰ ਲੈ ਉਹ ਵਧੀਆ, ਉਹਨਾਂ ਦੇ ਸਟਾਈਲ ਵਧੀਆ, ਉਹਨਾਂ ਦੇ ਟੂਰਨਾ ਵਧੀਆ, ਕਬੱਡੀ ਪਾਉਣੀ ਵਧੀਆ, ਮੈਨੂੰ ਬਹੁਤ ਪਸੰਦ ਆ। ਕਿਤੇ ਉਹੀ ਥੋੜ੍ਹੀ ਥੋੜ੍ਹੀ ਕਾਪੀ ਤਾਂ ਨਹੀਂ ਆ ਰਹੀ, ਕਿਤੇ ਕਿਤੇ ਹੰਡੇ ਦੇ ਵਿੱਚ ਜਾ ਕੇ ਤੁਸੀਂ ਵੀ ਉਹਦੇ ਵਾਂਗੂ ਸਲੋ ਹੋ ਜਾਂਦੇ ਆ? ਹਾਂ, ਕਈ ਵਾਰ ਉਹ ਵੀ ਫਾਸਟ ਕਬੱਡੀ ਲੈ ਕੇ ਆਉਂਦਾ, ਉਹ ਵੀ ਸਲੋ ਹੋ ਜਾਂਦਾ, ਬਿਲਕੁਲ ਨੰਬਰ ਲੈ ਲਿਆ ਉਹਨੇ ਖੜ ਜਾਣਾ। ਹਾਂ ਵਧੀਆ ਲੱਗਦਾ ਮੈਨੂੰ, ਮੈਨੂੰ ਵਧੀਆ ਲੱਗਦਾ ਉਹ, ਇੱਦਾਂ ਫਿਰ ਆਪਾਂ ਜਿਹੜੀ ਚੀਜ਼ ਵਧੀਆ ਲੱਗਦੀ ਆਪਾਂ ਉਹਦੀ ਕਾਪੀ ਕਰਦੇ, ਨਹੀਂ ਦੇਖੋ ਆਟੋਮੈਟਿਕ ਜਿਹੜੀ ਮੰਨ ਲਓ ਚੰਗੀ ਚੀਜ਼ ਆਟੋਮੈਟਿਕ ਆਪਣੇ ਅੰਦਰ। ਹਾਂ ਬਿਲਕੁਲ। ਅਤੇ ਜੇ ਗੱਲ ਕਰੀਏ ਜਾਫੀ ਕਿਹੜਾ ਵਧੀਆ ਲੱਗਦਾ? ਜਾਫੀ ਆਪਾਂ ਨੂੰ ਭਾਈ ਕੁਛ ਨਹੀਂ, ਹਾਂ ਚੜ੍ਹਦੇ ਪੰਜਾਬ, ਕਦੀ ਟੱਕਰਾ ਹੈ ਕੋਈ ਨਾਲ ਖੇਡ? ਨਾ ਭਾਈ ਹੋਇਆ ਨਹੀਂ, ਆਪਾਂ ਤਾਂ ਮਿਲੇ ਹਾਂ, ਬਹੁਤ ਵਧੀਆ ਇਨਸਾਨ ਆ ਭਾਈ, ਬਹੁਤ ਵਧੀਆ ਇਨਸਾਨ ਆਪਾਂ ਨੂੰ ਮਿਲੇ ਹਾਂ, ਨਿੱਕੇ ਭਰਾ ਵਾਂਗੂ ਮਿਲੇ ਆਪਾਂ ਨੂੰ, ਪਿਆਰ ਦਿੱਤਾ ਆਪਾਂ, ਫਸਟ ਟਾਈਮ ਉਹਨਾਂ ਨੂੰ ਮਿਲੇ ਸੀ, ਬਟ ਉਹਨਾਂ ਬਹੁਤ ਜ਼ਿਆਦਾ ਪਿਆਰ ਦਿੱਤਾ, ਮਿਲੇ ਹੈ ਨਹੀਂ, ਉੱਦਾਂ ਮੈਨੂੰ ਵਧੀਆ ਲੱਗਦੇ, ਖੇਡੇ ਹੈ ਨਹੀਂ, ਸੋਰੀ ਮਿਲੇ ਹੈਗੇ ਭਾਈ। ਮੇਰੇ ਖਿਆਲ ਜੇ ਵੀਡੀਓ ਉਹਨਾਂ ਤੱਕ ਸਾਡਾ ਕੋਈ ਦਰਸ਼ਕ ਪਹੁੰਚਾ ਦੇਵੇ ਤਾਂ ਤਾਜੇ ਕਾਲੇ ਸਾਹਿਬ ਦੀ ਖੁਸ਼ੀ ਨੂੰ ਜ਼ਰੂਰ ਅਸੀਂ ਅਪੀਲ ਕਰਾਂਗੇ ਭਰਾ ਨੂੰ, ਖਾਸ ਕਰ ਤਾਜੇ ਨੂੰ ਜ਼ਰੂਰ ਕਹਾਂਗੇ ਕਿ ਭਰਾ ਨੂੰ ਮਿਲੇ, ਕਿਉਂਕਿ ਬਹੁਤ ਵੱਡਾ ਫੈਨ ਹੈ ਲੈਂਦੇ ਪੰਜਾਬ ਦਾ ਖਿਡਾਰੀ ਹੈ, ਅਤੇ ਅੱਜ ਦੀ ਡੇਟ ਵਿੱਚ ਇਹਦੇ ਵੀ ਬਹੁਤ ਜ਼ਿਆਦਾ ਫੈਨ ਹੈ, ਪਰ ਜਿਹੜੇ ਫੈਨ ਵੀ ਹੁੰਦੇ ਉਹ ਕਿਸੇ ਨਾ ਕਿਸੇ ਦੇ ਉਹ ਵੀ ਫੈਨ ਹੁੰਦੇ ਆ, ਅਤੇ ਤਾਜੇ ਦਾ ਫੈਨ ਆ ਸਾਡਾ ਸਲਾਨ ਵੱਟੂ, ਅਤੇ ਉਮੀਦ ਕਰਾਂਗੇ ਖੁਸ਼ੀ ਨਾਲ ਜਿਹੜੀ ਜਿੱਥੇ ਉਹਦਾ ਫੈਨ ਆ ਅਤੇ ਉਹਦਾ ਟਾਕਰਾ ਵੀ ਇਹਦਾ ਦੇਖਣ ਨੂੰ ਜ਼ਰੂਰ ਮਿਲੇ, ਕਿਉਂਕਿ ਵਧੀਆ ਲੱਗਦਾ ਲੋਕਾਂ ਨੂੰ ਇਹ ਚੀਜ਼। ਅਤੇ ਅਸਲਾਮ ਵੱਟੂ ਜੀ, ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ, ਅਤੇ ਦੋਸਤੋ ਜਿਹੜੇ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਉਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੇ, ਲਾਈਕ ਜ਼ਰੂਰ ਕਰੇ, ਕਿਉਂਕਿ ਲਹਿੰਦੇ ਦੇ ਪੰਜਾਬ ਦੀ ਜਿਹੜੀ ਕਬੱਡੀ ਆ ਉਹ ਇੱਕੋ ਕਬੱਡੀ ਆ, ਇੱਕੋ ਖਿਡਾਰੀ ਆ, ਬਸ ਕਈ ਵਾਰ ਟੀਮਾਂ ਵੱਖਰ ਵੱਖਰੀਆਂ ਹੋ ਜਾਂਦੀਆਂ, ਪਰ ਦਿਲ ਇੱਕੋ ਜਿਹਾ, ਕਬੱਡੀ ਇੱਕੋ ਜਿਹੀ, ਇਸ ਲਈ ਵੀਡੀਓ ਨੂੰ ਸ਼ੇਅਰ ਕਰੋ ਅਤੇ ਪਿਆਰ ਇਸ ਤਰ੍ਹਾਂ ਬਣਾਈ ਰੱਖਿਓ। ਧੰਨਵਾਦ।